ਇਸ ਸਮੇਂ ਦੇਸ਼ ਭਰ ਦੀ ਗੱਲ ਕਰੀਏ ਤਾਂ ਇੱਕ ਬਵਾਲ ਮਚਿਆ ਹੋਇਆ ਹੈ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵਿੱਚ ਅਤੇ ਉਹ ਹੈ ਕਫ ਸਿਰਪ। ਸਪੈਸ਼ਲੀ ਜਿਹੜੀ ਕਫ ਕੋਲਡ ਵਰਗੀ ਇੱਕ ਮਾਮੂਲੀ ਬਿਮਾਰੀ ਦਾ ਦਵਾਈ ਨਾਲ ਇਹ ਸਾਈਡ ਇਫੈਕਟ ਹੋਣਾ, ਇਹਦੀ ਪ੍ਰੋਪਰ ਜਾਂਚ ਹੋਣੀ ਜ਼ਰੂਰੀ ਹੈ। ਇਹ ਬੜਾ ਜ਼ਰੂਰੀ ਹੁੰਦਾ ਹੈ ਬਿਕੋਜ਼ ਜੇ ਕਿਸੇ ਵੀ ਇੱਕ ਦੋ ਮੈਡੀਸਿਨ 'ਚ ਪ੍ਰੋਬਲਮ ਆਉਂਦੀ ਹੈ ਤੇ ਪੂਰੇ ਬੈਚ ਨੂੰ ਹੀ ਰਿਕਾਲ ਕੀਤਾ ਜਾਂਦਾ। ਇਹ ਜਿਹੜੀ ਦਵਾਈ ਹੈ ਇਹ ਯੂਜ਼ ਨਹੀਂ ਹੁੰਦੀ, ਇਹ ਯੂਜ਼ ਹੁੰਦੀ ਹੈ ਬਟ ਮੈਂ ਕਹਾਂਗਾ ਕਈ ਵਾਰ ਡਾਕਟਰਸ ਦੀ ਵੀ ਗਲਤੀ ਹੈ ਕਿ ਓਵਰ ਯੂਜ਼ ਵੀ ਹੁੰਦੀ ਹੈ। ਓਵਰ ਯੂਜ਼ ਬਿਲਕੁਲ ਨਹੀਂ ਹੋਣੀ ਚਾਹੀਦੀ ਹੈ, 2 ਸਾਲ ਤੋਂ ਘੱਟ ਬੱਚਿਆਂ ਨੂੰ ਬਿਲਕੁਲ ਨਹੀਂ ਦੇਣੀ ਚਾਹੀਦੀ। ਜਾਂ ਕੈਮਿਸਟ ਤੋਂ ਡਾਇਰੈਕਟਲੀ ਦਵਾਈ ਲੈਣਾ ਜਿਹੜਾ ਹੈ ਉਹ ਅਲਾਉਡ ਨਹੀਂ ਹੈ। ਕੋਈ ਦਵਾਈਆਂ ਆਉਂਦੀ ਹੈ ਉਹਦੇ ਵਿੱਚ ਇੱਕ ਦਵਾਈ 'ਚ ਹੀ ਕਫ, ਕੋਲਡ, ਫੀਵਰ ਤਿੰਨੋਂ ਦਾ ਸਾਲਟ ਇਕੱਠੇ ਪਾਇਆ ਹੋਇਆ ਹੈ। ਸਰਕਾਰ ਨੂੰ ਵੀ ਕੁਝ ਸਮਝਣਾ ਚਾਹੀਦਾ ਹੈ ਕਿ ਆਪਣੀ ਪਾਲਿਸੀ ਮੇਕਿੰਗ, ਡਿਸੀਜਨ ਮੇਕਿੰਗ ਦੇ ਚੇਂਜਸ ਲੈ ਕੇ ਆਉਣ। ਕੁਝ ਡਾਕਟਰਸ ਨੂੰ ਵੀ ਰਿਸਪੌਂਸਿਬਲ ਹੋ ਕੇ ਜਾਗਰੂਕ ਕਰਨਾ ਚਾਹੀਦਾ ਹੈ ਪੇਸ਼ੈਂਟਸ ਨੂੰ। ਓਨਲੀ ਤੇ ਸਾਂਝਾ ਟੀਵੀ ਦੇ ਪੇਜਾਂ ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਜਗਵਿੰਦਰ ਸਿੰਘ। ਇਸ ਸਮੇਂ ਦੇਸ਼ ਭਰ ਦੀ ਗੱਲ ਕਰੀਏ ਤਾਂ ਇੱਕ ਬਵਾਲ ਮਚਿਆ ਹੋਇਆ ਹੈ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਸੂਬਿਆਂ ਦੇ ਵਿੱਚ ਅਤੇ ਉਹ ਹੈ ਕਫ ਸਿਰਪ। ਹਾਲਾਂਕਿ ਕੇਂਦਰ ਦੇ ਵੱਲੋਂ ਐਡਵਾਈਜ਼ਰੀ ਜਿਹੜੀ ਜ਼ਰੂਰ ਜਾਰੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਕੋਲਡ ਡਰਿੰਕ ਨੂੰ ਲੈ ਕੇ, ਸਿਰਪ ਨੂੰ ਲੈ ਕੇ ਐਡਵਾਈਜ਼ਰੀ ਦੇ ਵਿੱਚ ਬੈਨ ਵੀ ਕਰ ਦਿੱਤਾ ਗਿਆ। ਪਰ ਬਹੁਤ ਸਾਰੇ ਮਾਪੇ ਅਜੇ ਵੀ ਜਿਹੜੇ ਉਹਨਾਂ ਨੂੰ ਕਲੀਅਰ ਨਹੀਂ ਹੋ ਪਾ ਰਿਹਾ ਕਿ ਬਾਈ ਚਾਂਸ ਇਨ ਫਿਊਚਰ ਜੇਕਰ ਉਹਨਾਂ ਦੇ ਬੱਚਿਆਂ ਨੂੰ ਖਾਂਸੀ ਜਾਂ ਫਿਰ ਕੋਈ ਹੋਰ ਬਿਮਾਰੀ ਹੁੰਦੀ ਹੈ ਤਾਂ ਫਿਰ ਕਿਹੜੇ ਸਿਰਪ ਦਾ ਉਹਨਾਂ ਦੇ ਵੱਲੋਂ ਇਸਤੇਮਾਲ ਕੀਤਾ ਜਾਵੇ, ਕਿਉਂਕਿ ਹੁਣ ਤੱਕ 11 ਤੋਂ 12 ਮੌਤਾਂ ਨੇ ਰਾਜਸਥਾਨ ਦੇ ਵਿੱਚ ਹੋਈਆਂ ਨੇ, ਮੱਧ ਪ੍ਰਦੇਸ਼ ਦੇ ਵਿੱਚ ਹੋਈਆਂ ਨੇ, ਜਿਸ ਤੋਂ ਬਾਅਦ ਵੱਡੇ ਪੱਧਰ ਤੇ ਸਵਾਲ ਉੱਠਣੇ ਸ਼ੁਰੂ ਹੋ ਚੁੱਕੇ ਨੇ ਕਿ ਇਸ ਤਰੀਕੇ ਦਾ ਜਿਹੜੀਆਂ ਦਵਾਈਆਂ ਆਈਆਂ ਨੇ, ਜਿਹੜੇ ਸਿਰਪ ਆਏ ਨੇ, ਕਿ ਵਾਕਿਆ ਦੇ ਵਿੱਚ ਇਹਨਾਂ ਦੇ ਵਿੱਚ ਉਸ ਤਰੀਕੇ ਦੇ ਨਾਲ ਮਿਲਾਵਟ ਸੀ ਤਾਂ ਜੋ ਅੱਜ 11 ਮੌਤਾਂ ਦਾ ਭੁਗਤਾਨ ਜਿਹੜਾ ਦੇਸ਼ ਦੇ ਵਿੱਚ ਦੇਖਣ ਨੂੰ ਮਿਲਿਆ। ਤਾਂ ਲੋਕ ਵੀ ਡਰ ਰਹੇ ਨੇ ਹੁਣ ਮੈਡੀਕਲ ਸਟੋਰਸ 'ਤੇ ਜਾਣ ਨੂੰ ਅਤੇ ਵੱਡੇ ਪੱਧਰ 'ਤੇ ਜਿਹੜਾ ਰੋਸ ਹੈ ਲੋਕਾਂ ਦੇ ਵਿੱਚ ਉਹ ਵੀ ਦੇਖਣ ਨੂੰ ਮਿਲ ਰਿਹਾ, ਕਿਉਂਕਿ ਦਵਾਈਆਂ ਉਹ ਹੁੰਦੀਆਂ ਨੇ ਜਿਸ ਦੇ ਨਾਲ ਇਨਸਾਨ ਜਲਦੀ ਠੀਕ ਹੋ ਜਾਂਦਾ, ਜਿਸ ਦੇ ਨਾਲ ਬੁਖਾਰ, ਖਾਂਸੀ ਜਿਹੜੀ ਠੀਕ ਹੁੰਦੀ ਹੈ। ਪਰ ਇੱਥੇ ਦਵਾਈਆਂ ਆਖ ਰਹੇ ਨੇ ਕਿ ਹੁਣ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਹੇ ਨੇ ਸਿਰਪ ਅਤੇ ਮੌਤ ਦਾ ਕਾਰਨ ਬਣ ਰਹੀਆਂ ਨੇ। ਤਾਂ ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ, ਡਾਕਟਰ ਵਿਕਰਮ ਬੇਦੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਅਤੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਕਾਰਨ ਕਿਉਂ ਬਣੇ ਨੇ, ਕਿਉਂ ਜਿਹੜੇ ਕਫ ਸਿਰਪ ਮੌਤ ਦੀ ਵਜ੍ਹਾ ਬਣ ਕੇ ਅੱਜ ਆ ਚੁੱਕੇ ਨੇ ਸਾਹਮਣੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿਸ ਤਰੀਕੇ ਦੇ ਨਾਲ ਮੌਤਾਂ ਦੇਖਣ ਨੂੰ ਮਿਲੀਆਂ ਨੇ ਤਾਂ ਵੱਡੇ ਪੱਧਰ 'ਤੇ ਲੋਕਾਂ ਦੇ ਵਿੱਚ ਰੋਸ ਵੀ ਹੈ, ਬਵਾਲ ਹੈ ਇਸ ਸਮੇਂ ਦੇਸ਼ ਦੇ ਵਿੱਚ ਮਚਿਆ ਹੋਇਆ। ਸਭ ਤੋਂ ਪਹਿਲਾਂ ਤਾਂ ਥੋੜ੍ਹਾ ਜਿਹਾ ਦੱਸੋ ਕਿ ਵਾਕਿਆ ਦੇ ਵਿੱਚ ਉਹ ਸਿਰਪ ਦੇ ਨਾਲ ਹੀ ਜਿਹੜਾ ਇਸ ਤਰੀਕੇ ਦਾ ਮੌਤਾਂ ਹੋਈਆਂ ਨੇ, ਕਿਉਂਕਿ ਜਿਹੜੇ ਉਹ ਬੱਚਿਆਂ ਨੂੰ ਦਿੱਤੇ ਗਏ ਗੁਰਦੇ ਨਹੀਂ ਉਹਨਾਂ ਦੇ ਬੱਚਿਆਂ ਦੇ ਫੇਲ ਹੋ ਗਏ। ਦੇਖੋ, ਪਹਿਲੀ ਗੱਲ ਹੈ ਕਿ ਬੜੀ ਅਨਫੋਰਚੂਨੇਟ ਤੇ ਦੁਖਦ ਘਟਨਾ ਹੈ ਕਿ ਤੁਸੀਂ ਸਾਲਟ ਕਹਿ ਲਓ ਜਾਂ ਸਬ ਸਟੈਂਡਰਡ ਮੈਡੀਸਨ ਕਹਿ ਲਓ ਕਿ ਉਹਦੇ ਵਰਤਾਓ ਨਾਲ ਕਿਸੇ ਦੀ ਮੌਤ ਹੋਣਾ ਇੱਕ ਚੰਗੀ ਸਥਿਤੀ ਨਹੀਂ ਦੱਸਦਾ। ਇਹ ਇੱਕ ਐਕਸੈਪਟੇਬਲ ਚੀਜ਼ ਨਹੀਂ ਹੈ। ਸਪੈਸ਼ਲੀ ਜਿਹੜੀ ਕਫ ਕੋਲਡ ਵਰਗੀ ਇੱਕ ਮਾਮੂਲੀ ਬਿਮਾਰੀ ਦਾ ਦਵਾਈ ਨਾਲ ਇਹ ਸਾਈਡ ਇਫੈਕਟ ਹੋਣਾ, ਇਹਦੀ ਪ੍ਰੋਪਰ ਜਾਂਚ ਹੋਣੀ ਜ਼ਰੂਰੀ ਹੈ। ਬਟ ਸਾਨੂੰ ਵੀ ਬਹੁਤ ਸਵਾਲ ਆ ਰਹੇ ਹੈ ਕਿ ਐਜ਼ ਪੀਡੀਆਟ੍ਰੀਸ਼ਨ ਬੱਚਿਆਂ ਦੇ ਡਾਕਟਰ 'ਚ ਕਿ ਕਫ ਸਿਰਪ ਦਾ ਹੁਣ ਕੀ ਕਰੀਏ। ਸਭ ਤੋਂ ਪਹਿਲੀ ਚੀਜ਼ ਸਮਝਣ ਵਾਲੀ ਗੱਲ ਹੈ ਕਿ ਕਫ ਸਿਰਪ ਕੱਲਾ ਐਟ ਫਾਲਟ ਨਹੀਂ ਹੈ। ਸਾਨੂੰ ਜਾਂਚ ਕਰਨੀ ਹੈ ਕਿ ਉਸ ਬੈਚ ਦੇ ਵਿੱਚ ਕੋਈ ਪ੍ਰੋਬਲਮ ਸੀਗੀ, ਬਿਕੋਜ਼ ਕਫ ਸਿਰਪ ਤੋਂ ਸਦੀਆਂ ਤੋਂ ਯੂਜ਼ ਹੋ ਰਹੀ ਹੈ। ਉਹ ਯੂਜ਼ ਕਰਨੀ ਚਾਹੀਦੀ ਹੈ, ਨਹੀਂ ਕਰਨੀ ਚਾਹੀਦੀ, ਉਹ ਇੱਕ ਡਿਬੇਟ ਜ਼ਰੂਰ ਹੈ ਜਿਹਦੇ 'ਤੇ ਮੈਂ ਜ਼ਰੂਰ ਆਵਾਂਗਾ। ਬਟ ਇਹਦੇ 'ਚ ਬਹੁਤ ਜ਼ਰੂਰੀ ਹੈ ਕਿ ਬਿਕੋਜ਼ ਆਫ ਵਨ ਬੈਚ ਜਿਹੜਾ ਕਿ ਸ਼ਾਇਦ ਖਰਾਬ ਸੀ, ਅਸੀਂ ਪੂਰੇ ਇੰਡੀਆ 'ਤੇ ਬੈਨ ਲਗਾ ਦਈਏ। ਆਈ ਥਿੰਕ ਇਹ ਇੱਕ ਨੀ ਜਰਕ ਰਿਐਕਸ਼ਨ ਹੈ। ਪ੍ਰੋਪਰ ਇਹਦੀ ਜਾਂਚ ਹੋਣੀ ਚਾਹੀਦੀ ਹੈ, ਇਹਨੂੰ ਸਮਝਣਾ ਚਾਹੀਦਾ ਹੈ, ਸੈਂਪਲਸ ਤੋਂ ਬਾਅਦ ਹੀ ਕੋਈ ਕਮੈਂਟ ਆਉਣਾ ਚਾਹੀਦਾ। ਹੁਣ ਜੇ ਗੱਲ ਕਰੀਏ ਕਿ ਕਫ ਸਿਰਪਸ ਨਾ ਇੱਕ ਬਰੋਡ ਟਰਮ ਹੈ ਕਫ ਸਿਰਪ, ਬਟ ਕਫ ਸਿਰਪ ਬਹੁਤ ਜ਼ਿਆਦਾ ਟਾਈਪ ਦੀ ਹੁੰਦੀਆਂ ਨੇ। ਅਸੀਂ ਸੁਣਿਆ ਹੋਏਗਾ ਇੱਕ ਸੁੱਕੀ ਖਾਂਸੀ ਹੁੰਦੀ ਹੈ, ਇੱਕ ਬਲਗਮ ਵਾਲੀ ਖਾਂਸੀ ਹੁੰਦੀ ਹੈ, ਇੱਕ ਐਸਥਮਾ ਵਾਲੀ ਖਾਂਸੀ ਹੁੰਦੀ ਹੈ, ਕੋਈ ਐਲਰਜੀ ਵਾਲੀ ਖਾਂਸੀ ਹੁੰਦੀ ਹੈ, ਹੁਣ ਇਨਫੈਕਟਿਵ ਖਾਂਸੀ ਵੀ ਹੁੰਦੀ ਹੈ। ਹੁਣ ਹਰ ਚੀਜ਼ ਦੇ ਲਈ ਅਲੱਗ ਕਫ ਸਿਰਪ ਯੂਜ਼ ਹੁੰਦਾ। ਹੁਣ ਜਿਹੜਾ ਇਸ ਕੇਸ ਦੇ ਵਿੱਚ ਦੱਸ ਰਹੇ ਉਹ ਸੀਗਾ ਕਫ ਸਪਰੈਸੈਂਟ। ਕਫ ਸਪਰੈਸੈਂਟ ਹੁੰਦਾ ਹੈ ਜਿਹੜਾ ਬੋਡੀ ਦੇ ਵਿੱਚ ਜਦ ਅਸੀਂ ਪੀ ਲੈਂਦੇ ਹਾਂ ਤੇ ਦਿਮਾਗ ਨੂੰ ਸਿਗਨਲ ਦਿੰਦਾ ਹੈ ਕਿ ਤੁਸੀਂ ਖਾਂਸੀ ਨਹੀਂ ਕਰਨੀ। ਉਹਦਾ ਇਫੈਕਟ ਤਾਂ ਬੜਾ ਵਧੀਆ ਹੁੰਦਾ ਹੈ, ਬਟ ਉਹਦੇ ਨਾਲ ਕੀ ਹੈ, ਖਾਂਸੀ ਇੱਕ ਸਾਡਾ ਪ੍ਰੋਟੈਕਟਿਵ ਰਿਫਲੈਕਸ ਹੈ। ਬੋਡੀ ਕਹਿੰਦਾ ਹੈ ਕਿ ਇੱਥੇ ਤੱਕ ਕੀਟਾਣੂ ਆ ਗਏ, ਇਹਨੂੰ ਅਸੀਂ ਬਾਹਰ ਕੱਢੀਏ।
ਤੇ ਜੇ ਅਸੀਂ ਉਹ ਰਿਫਲੈਕਸ ਹੀ ਹਟਾ ਦਾਂਗੇ ਤੇ ਉਹ ਬਲਗਮ ਇੱਥੇ ਫਸ ਸਕਦੀ ਹੈ। ਸੋ ਇਹਦੇ ਕਰਕੇ ਯੂਜੂਲੀ 2 ਇਅਰਸ ਤੋਂ ਪਹਿਲੇ ਅਸੀਂ ਇਹ ਦਵਾਈ ਜਿਹੜਾ ਹੈ ਇਹ ਸਾਲਟ ਯੂਜ਼ ਨਹੀਂ ਕਰਦੇ। ਸੋ ਹੁਣ ਇਹਦੇ 'ਚ ਇਹ ਦੇਖਣਾ ਜ਼ਰੂਰੀ ਹੈ ਕਿ ਜੇ ਇਹ ਬੈਚ ਫਾਲਟੀ ਸੀਗਾ ਜਾਂ ਕੋਈ ਦਵਾਈ 'ਚ ਪ੍ਰੋਬਲਮ ਸੀ, ਇਸ ਚੀਜ਼ ਨੂੰ ਸਾਨੂੰ ਜਾਂਚ ਕਰਨੀ ਜ਼ਰੂਰੀ ਹੈ। ਅੱਛਾ ਸਰ, ਜਿਵੇਂ ਤੁਸੀਂ ਬੈਚ ਦਾ ਜ਼ਿਕਰ ਕਰ ਰਹੇ ਹੋ, ਇਹ ਜਿਹੜਾ ਬੈਚ ਹੁੰਦਾ ਕਿ ਓਵਰਆਲ ਸਾਰੇ ਹੀ ਸੂਬਿਆਂ ਦੇ ਵਿੱਚ ਇੱਕ ਵਾਰੀ ਦੇ ਵਿੱਚ ਉਹ ਸਿਰਪ ਹੋਣ ਜਾਂ ਫਿਰ ਮੈਡੀਸਨਸ ਹੋਰ ਆਪਾਂ ਦਵਾਈਆਂ ਦੀ ਗੱਲ ਕਰੀਏ ਉਹ ਜਿਹੜੀਆਂ ਉੱਥੇ ਦਿੱਤੀਆਂ ਜਾਂਦੀਆਂ ਨੇ, ਜਾਂ ਫਿਰ ਅਲੱਗ-ਅਲੱਗ ਬੈਚ ਹੁੰਦੇ ਨੇ ਅਲੱਗ-ਅਲੱਗ ਡਿਫਰੈਂਟ ਸਟੇਟਸ ਦੇ ਲਈ? ਸੋ ਕੋਈ ਵੀ ਕੰਪਨੀ ਜਦ ਵੀ ਆਪਣੀ ਮੈਡੀਸਨ ਬਣਾਉਂਦੀ ਹੈ ਉਹਦੇ ਵਿੱਚ ਲੋਟ ਨੰਬਰ ਜਾਂ ਬੈਚ ਨੰਬਰ ਹੁੰਦਾ। ਇਹ ਬੜਾ ਜ਼ਰੂਰੀ ਹੁੰਦਾ ਹੈ ਬਿਕੋਜ਼ ਜੇ ਕਿਸੇ ਵੀ ਇੱਕ ਦੋ ਮੈਡੀਸਨ 'ਚ ਪ੍ਰੋਬਲਮ ਆਉਂਦੀ ਹੈ ਤੇ ਪੂਰੇ ਬੈਚ ਨੂੰ ਹੀ ਰਿਕਾਲ ਕੀਤਾ ਜਾਂਦਾ। ਸੋ ਹੁਣ ਜਦ ਪਤਾ ਲੱਗਿਆ ਹੈ ਕਿ ਬਈ ਇਹ ਪ੍ਰੋਬਲਮ ਇੱਕ ਜਗ੍ਹਾ ਤੇ ਆਈ ਹੈ ਤੇ ਪੂਰੇ ਬੈਚ ਨੂੰ ਰਿਕਾਲ ਕਰਿਆ ਜਾਏਗਾ, ਉਹਨਾਂ ਦਾ ਟੈਸਟ ਕੀਤਾ ਜਾਏਗਾ ਕਿ ਬਾਕੀ ਸੈਂਪਲਸ ਜਾਂ ਬਾਕੀ ਦਵਾਈਆਂ 'ਚ ਕੋਈ ਦਿੱਕਤ ਤਾਂ ਨਹੀਂ ਹੈ, ਤਾਂ ਕਿ ਇਹ ਚੀਜ਼ ਅੱਗੇ ਰਿਪੀਟ ਨਾ ਹੋ। ਬਿਕੋਜ਼ ਇੱਕ ਚੀਜ਼ ਮੈਂ ਦੱਸਦਾ ਵਿਊਅਰਸ ਨੂੰ ਕਿ ਐਦਾਂ ਨਹੀਂ ਹੈ ਕਿ ਇਹ ਜਿਹੜੀ ਦਵਾਈ ਹੈ ਇਹ ਯੂਜ਼ ਨਹੀਂ ਹੁੰਦੀ, ਇਹ ਯੂਜ਼ ਹੁੰਦੀ ਹੈ। ਬਟ ਮੈਂ ਕਹਾਂਗਾ ਕਈ ਵਾਰ ਡਾਕਟਰਸ ਦੀ ਵੀ ਗਲਤੀ ਹੈ ਕਿ ਓਵਰ ਯੂਜ਼ ਵੀ ਹੁੰਦੀ ਹੈ। ਓਵਰ ਯੂਜ਼ ਬਿਲਕੁਲ ਨਹੀਂ ਹੋਣੀ ਚਾਹੀਦੀ ਹੈ, 2 ਸਾਲ ਤੋਂ ਘੱਟ ਬੱਚਿਆਂ ਨੂੰ ਬਿਲਕੁਲ ਨਹੀਂ ਦੇਣੀ ਚਾਹੀਦੀ। ਬਟ ਐਦਾਂ ਨਹੀਂ ਹੈ ਕਿ ਇਹ ਸਾਲਟ ਦੇਣ ਨਾਲ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ ਜਾਂ ਸੀਰੀਅਸ ਪ੍ਰੋਬਲਮ ਆਉਂਦੀ ਹੈ, ਬਿਕੋਜ਼ ਇਹ ਸਾਲਟ ਤਾਂ ਬਹੁਤ ਸਾਲਾਂ ਤੋਂ ਯੂਜ਼ ਹੋ ਰਿਹਾ ਹੈ। ਮਤਲਬ ਤੁਸੀਂ ਜਿਹੜਾ ਜ਼ਿਕਰ ਕਰ ਰਹੇ ਹੋ ਕਿ ਨੰਬਰਸ ਹੁੰਦੇ ਨੇ ਉਹ ਸੀਰੀਜ਼ ਨੰਬਰ ਆਪਾਂ ਜਿਨ੍ਹਾਂ ਨੂੰ ਕਹਿ ਦਿੰਦੇ ਹਾਂ ਕਿ ਹੁਣ ਉਹ ਸਾਰੇ ਹੀ ਜਿਹੜੇ ਸਿਰਪ ਹੋਣਗੇ ਵਾਪਸ ਉਸ ਬੈਚ ਦੇ ਨੂੰ ਬੁਲਾਇਆ ਜਾਵੇਗਾ, ਤਾਂ ਇਹ ਤਾਂ ਮੰਨ ਸਕਦੇ ਹਾਂ ਕਿ ਬੜੀ ਆਸਾਨੀ ਦੇ ਨਾਲ ਪਤਾ ਕੀਤਾ ਜਾ ਸਕਦਾ ਕਿ ਵਜ੍ਹਾ ਕੀ ਰਹੀ ਹੈ, ਕਿ ਵਾਕਿਆ ਦੇ ਵਿੱਚ ਉਸ ਤਰੀਕੇ ਦੇ ਨਾਲ ਉਹ ਸਿਰਪ ਅਸਲ ਨਹੀਂ ਸੀ। ਬਿਲਕੁਲ, ਜੇ ਅਸੀਂ ਬੈਚ ਨੂੰ ਵਾਪਸ ਲਈਏ ਐਂਡ ਲੋਟ ਨੰਬਰ ਨਾਲ ਉਹਨੂੰ ਸੈਂਪਲ ਦੀ ਟੈਸਟਿੰਗ ਕਰੀਏ, ਬਹੁਤ ਈਜ਼ੀਲੀ ਪਤਾ ਚੱਲ ਸਕਦਾ ਹੈ ਕਿ ਬਈ ਦਵਾਈ ਦਾ ਕਿਹੜਾ ਕੰਪੋਨੈਂਟ ਹੈ ਜਿਹੜਾ ਕਿ ਟੌਕਸਿਕ ਹੋ ਗਿਆ ਹੈ ਐਂਡ ਟੌਕਸਿਕ ਰਿਐਕਸ਼ਨ ਦੇ ਰਿਹਾ ਬੋਡੀ ਨੂੰ। ਕੋਲਡ ਕਫ ਸਿਰਪ ਦੀ ਜਦੋਂ ਵੀ ਸਰ ਗੱਲ ਆਉਂਦੀ ਹੈ ਨਾ, ਹੁਣ ਜਿਵੇਂ ਕੋਲਡ ਰੀਫ ਨੂੰ ਜਿਹੜਾ ਬੈਨ ਕਰ ਦਿੱਤਾ ਗਿਆ ਹੈ, ਕੇਂਦਰ ਸਰਕਾਰ ਦੇ ਵੱਲੋਂ ਐਡਵਾਈਜ਼ਰੀ ਜਾਰੀ ਹੋ ਗਈ, ਤਾਂ ਲੋਕ ਭੰਬਲ ਭੂਸੇ ਦੇ ਵਿੱਚ ਨੇ ਕਿ ਕਿਹੜੇ ਵਾਕਿਆ ਦੇ ਵਿੱਚ ਜੇਕਰ ਉਹਨਾਂ ਦੇ ਘਰ ਕਿਸੇ ਨੂੰ ਬੱਚੇ ਨੂੰ ਦਿੱਕਤ ਆਉਂਦੀ ਹੈ ਕਿ ਸਿਰਪ ਯੂਜ਼ ਕਿਹੜਾ ਕੀਤਾ ਜਾਵੇ, ਤਾਂ ਥੋੜ੍ਹਾ ਜਿਹਾ ਉਹ ਵੀ ਦੱਸੋ, ਕਿਉਂਕਿ ਕੋਲਡ ਰੀਫ ਤਾਂ ਹੁਣ ਬੈਨ ਕਰ ਦਿੱਤਾ ਗਿਆ। ਦੂਜੇ ਸਿਰਪ ਕਿਹੜੇ ਥੋੜ੍ਹੇ ਜਿਹੇ ਜ਼ਿਆਦਾ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚ ਦਿੱਤੇ ਜਾ ਸਕਦੇ ਨੇ, ਜਾ ਕੇ ਕਿ ਕਿੰਨਾ ਤੇ ਇਸ ਸਮੇਂ ਜਿਹੜੇ ਬੱਚਿਆਂ ਦੇ ਮਾਪੇ ਨੂੰ ਭਰੋਸਾ ਕਰ ਸਕਦੇ ਨੇ? ਸੋ ਮੈਂ ਇਹ ਅਪੀਲ ਕਰਾਂਗਾ ਕਿ ਕੁਝ ਇੱਦਾਂ ਦੇ ਐਗਜ਼ਾਮਪਲਸ ਕਰਕੇ ਨਾ ਸਾਡੇ ਹੈਲਥ ਕੇਅਰ ਦੀ ਇੰਡਸਟਰੀ ਇੱਕ ਐਡਵਾਂਸ ਦੇਸ਼ ਵੱਲ ਜਾਏ। ਜੇ ਅਸੀਂ ਕੋਈ ਇੱਕ ਐਡਵਾਂਸ ਦੇਸ਼ ਦੀ ਗੱਲ ਕਰੀਏ, ਉੱਥੇ ਓਵਰ ਦ ਕਾਊਂਟਰ ਜਾਂ ਕੈਮਿਸਟ ਤੋਂ ਡਾਇਰੈਕਟਲੀ ਦਵਾਈ ਲੈਣਾ ਜਿਹੜਾ ਹੈ ਉਹ ਅਲਾਉਡ ਨਹੀਂ ਹੈ। ਐਂਡ ਜਦ ਇਹ ਓਵਰ ਦ ਕਾਊਂਟਰ ਮੈਡੀਸਨਸ ਬੰਦ ਹੋ ਜਾਣਗੀਆਂ ਨਾ, ਇੱਦਾਂ ਦੇ ਇਨਸੀਡੈਂਸਿਸ ਜਿਹੜੇ ਹੈ ਉਹ ਘਟਣੇ ਚਾਹੀਦੇ ਆ। ਮੈਂ ਇੱਕ ਐਗਜ਼ਾਮਪਲ ਦੱਸਦਾ, ਅੱਜ ਕੱਲ੍ਹ ਕੋਈ ਦਵਾਈਆਂ ਆਉਂਦੀ ਹੈ ਉਹਦੇ ਵਿੱਚ ਇੱਕ ਦਵਾਈ 'ਚ ਹੀ ਕਫ, ਕੋਲਡ, ਫੀਵਰ ਤਿੰਨੋਂ ਦਾ ਸਾਲਟ ਇਕੱਠੇ ਪਾਇਆ ਹੋਇਆ ਕਿ ਇੱਕ ਦਵਾਈ ਲਓ ਐਂਡ ਤਿੰਨੋਂ ਕੰਮ ਇਕੱਠੇ ਹੋ ਜਾਣ। ਨੋ, ਦੀਜ਼ ਆਰ ਹੈਵੀ ਫॉर ਚਿਲਡਰਨ। ਅਸੀਂ ਬੱਚਿਆਂ ਨੂੰ ਇੱਦਾਂ ਸਭ ਕੁਝ ਨਹੀਂ ਦੇ ਸਕਦੇ। ਸੋ ਇਹਦੇ 'ਚ ਮੈਂ ਇਹ ਕਹਾਂਗਾ ਸਰਕਾਰ ਨੂੰ ਵੀ ਕੁਝ ਸਮਝਣਾ ਚਾਹੀਦਾ ਕਿ ਆਪਣੀ ਪੋਲਿਸੀ ਮੇਕਿੰਗ, ਡਿਸੀਜਨ ਮੇਕਿੰਗ ਦੇ ਚੇਂਜਸ ਲੈ ਕੇ ਆਉਣ। ਕੁਝ ਡਾਕਟਰਸ ਨੂੰ ਵੀ ਰਿਸਪੌਂਸਿਬਲ ਹੋ ਕੇ ਜਾਗਰੂਕ ਕਰਨਾ ਚਾਹੀਦਾ ਪੇਸ਼ੈਂਟਸ ਨੂੰ ਕਿ ਬਈ ਵਾਇਰਲ ਹੈ। ਯੂਜਲੀ ਨਾ 80% ਇਹ ਕਫ ਕੋਲਡਸ ਹੁੰਦੇ ਵਾਇਰਲ, ਜਿਹਦੇ 'ਚ ਐਕਚੁਅਲੀ ਕੋਈ ਟਰੀਟਮੈਂਟ ਦੀ ਲੋੜ ਨਹੀਂ ਹੁੰਦੀ। ਤੁਸੀਂ ਨੇਜ਼ਲ ਡ੍ਰੌਪਸ ਪਾ ਲਓ, ਸਟੀਮ ਦੇ ਦਿਓ, ਜ਼ਿਆਦਾ ਹੈ ਤਾਂ ਐਂਟੀ ਐਲਰਜਿਕ ਸਿਰਪ ਦੇ ਦਿਓ, ਠੀਕ ਹੈ। ਫੀਵਰ ਹੈ ਤਾਂ ਫੀਵਰ ਦੀ ਦਵਾਈ ਦੇ ਦਿਓ। ਐਂਡ ਵੀ ਹੈਵ ਟੂ ਗਾਈਡ them ਕਿ ਬਈ ਟਾਈਮ ਲੱਗੇਗਾ ਐਂਡ ਟਾਈਮ ਨਾਲ ਹੀ ਠੀਕ ਹੋਏਗਾ, ਟਾਈਮ ਨਹੀਂ ਠੀਕ ਕਰਨਾ। ਬਟ ਕਿੱਥੇ ਹੁੰਦੀ ਹੈ ਇੱਕ ਪੇਸ਼ੈਂਟ ਦੀ ਵੀ ਕਈ ਵਾਰ ਅੰਦਰੂਨੀ ਉਹ ਹੁੰਦੀ ਹੈ ਕਿ ਬਈ ਇਸ ਡਾਕਟਰ ਨੇ ਤਾਂ ਮੈਨੂੰ 2 ਦਿਨ 'ਚ ਠੀਕ ਕਰਤਾ, ਉਹਨਾਂ ਦੀ ਵੀ ਵਾਂਟ ਹੁੰਦੀ ਹੈ ਕਿ ਵੀ ਮੈਨੂੰ ਵਧੀਆ ਦਵਾਈ ਦਿਓ ਕਿ ਠੀਕ ਹੋ ਜਾਈਏ। ਸੋ ਆਈ ਥਿੰਕ ਇਹ ਸਿੱਖਿਆ ਐਜ਼ ਅ ਸੋਸਾਇਟੀ ਡਾਕਟਰਸ ਨੂੰ ਵੀ ਚੇਂਜ ਹੋਣਾ ਪਏਗਾ, ਪੇਸ਼ੈਂਟਸ ਨੂੰ ਵੀ ਚੇਂਜ ਹੋਣਾ ਪਏਗਾ ਐਂਡ ਪੋਲਿਸੀ ਮੇਕਿੰਗ 'ਚ ਵੀ ਚੇਂਜਸ ਆਉਣੇ ਚਾਹੀਦੇ। ਬਟ ਸਰ ਕੰਪਰੋਮਾਈਜ਼ ਕਿੱਥੇ ਹੋ ਰਿਹਾ ਹੈ ਕਿ ਇਸ ਨੂੰ ਇੱਦਾਂ ਮੰਨਿਆ ਜਾਵੇ, ਕਿਉਂਕਿ ਆਪਾਂ ਦੇਖਦੇ ਹਾਂ ਕਿ ਜਿਹੜੇ ਥੋੜ੍ਹੇ ਜਿਹੇ ਮਿਡਲ ਫੈਮਿਲੀ ਤੋਂ ਵੀ ਨੀਚੇ ਗਰੀਬ ਪਰਿਵਾਰ ਹੁੰਦੇ ਨੇ, ਤਾਂ ਉਹ ਅਕਸਰ ਕਈ ਵਾਰ ਡਾਕਟਰਸ ਕੋਲ ਚੈੱਕਅਪ ਦੇ ਲਈ ਨਹੀਂ ਜਾਂਦੇ, ਕਿਉਂਕਿ ਉਹਨਾਂ ਨੂੰ ਪਤਾ ਕਿ ਫੀਸ ਲੱਗੂ ਜਾਂ ਫਿਰ ਹੋਰ ਜਿਹੜਾ ਖਰਚਾ ਹੋਊ। ਤਾਂ ਕਈ ਵਾਰ ਉਹ ਕੈਮਿਸਟ ਦੇ ਜਾਂਦੇ ਨੇ ਕਿ 50-60 ਮੈਕਸਿਮਮ 100 ਰੁਪਏ ਦੀ ਸ਼ੀਸ਼ੀ ਆ ਜੋ ਉਹਨਾਂ ਉਹ ਪਰਿਵਾਰ ਉਸ ਸਮੇਂ ਜਦੋਂ ਜਿਹੀ ਸਿਚੁਏਸ਼ਨ ਹੁੰਦੀ ਹੈ ਫਿਰ ਉਹ ਕੀ ਕਰਨ? ਇੱਥੇ ਸਰਕਾਰ ਨੂੰ ਆਪਣੀ ਦੇਖੋ, ਅੱਜ ਕੱਲ੍ਹ ਡਿਸਪੈਂਸਰੀਜ਼ ਖੁੱਲ੍ਹ ਗਈਆਂ, ਗਵਰਨਮੈਂਟ ਹੌਸਪੀਟਲ ਜਿੱਥੇ ਫ੍ਰੀ ਸੁਵਿਧਾ ਹੈ। ਮੈਂ ਫਿਰ ਵੀ ਕਹਾਂਗਾ ਕਿ ਅਸੀਂ ਬਿਨਾਂ ਸੋਚੇ ਸਮਝੀਏ
ਓਵਰ ਦਾ ਕਾਊਂਟਰ ਮੈਡੀਸਨ ਨਾ ਲਏ। ਦੇਖੋ ਜੇ ਕੈਮਿਸਟ ਹੀ ਦਵਾਈ ਦੇਣਾ ਸ਼ੁਰੂ ਕਰ ਦੇਗਾ ਤੇ ਫਿਰ ਡਿਗਰੀ ਦਾ ਤਾਂ ਕੋਈ ਕੰਮ ਹੀ ਨਹੀਂ ਨਾ। ਠੀਕ ਹੈ, ਉਹਨਾਂ ਨੂੰ ਪਤਾ ਹੈ ਕਿ ਇਹ ਦਵਾਈ ਕੰਮ ਕਰਦੀ ਹੈ ਬਟ ਸਾਈਡ ਇਫੈਕਟਸ ਦਾ ਸ਼ਾਇਦ ਉਹਨਾਂ ਨੂੰ ਨਹੀਂ ਪਤਾ ਲੱਗੇਗਾ। ਸੋ ਸਰਕਾਰ ਨੂੰ ਆਪਣੀ ਫੈਸਿਲਿਟੀਜ਼ ਵਧਾਉਣੀ ਪਏਗੀ ਕਿ ਜਿਹੜੇ ਅਫੋਰਡਿੰਗ ਨਹੀਂ ਹੈ ਉਹ ਨੇੜੇ ਦੇੜੇ ਕੋਈ ਡਿਸਪੈਂਸਰੀ ਜਾਂ ਸਰਕਾਰੀ ਹਸਪਤਾਲ 'ਚ ਜਾਣ ਐਂਡ ਉੱਥੇ ਆਪਣਾ ਇਲਾਜ ਕਰਾਉਣ। ਠੀਕ ਹੈ, ਬਿਕੋਜ਼ ਓਵਰ ਦਾ ਕਾਊਂਟਰ ਮੈਡੀਸਨ ਜਿਹੜੇ ਹੈ, ਜਿਵੇਂ ਮੈਂ ਦੱਸਿਆ, ਉੱਥੇ ਅਸੀਂ ਦੇਖਦੇ ਹਾਂ ਇੱਦਾਂ ਦੇ ਕੰਬੀਨੇਸ਼ਨ ਜਿਹੜੇ ਅਸੀਂ ਵੀ ਨਹੀਂ ਦੇਖੇ ਕਦੀ, ਕਿ ਵੀ ਇੱਕ ਦਵਾਈ ਲਓ ਤਿੰਨੋਂ ਚੀਜ਼ਾਂ ਇਕੱਠੇ ਠੀਕ ਹੋ ਜਾਣਗੀਆਂ ਐਂਡ ਉਹ ਕਦੀ ਵੀ ਨਹੀਂ ਦੇ ਸਕਦੇ, ਉਹ ਪ੍ਰਿਸਕ੍ਰਾਈਬ ਨਹੀਂ ਕਰ ਸਕਦੇ ਅਸੀਂ। ਸੋ ਇਹ ਪੂਰਾ ਸਿਸਟਮ ਚੇਂਜ ਹੋਣ ਦੀ ਲੋੜ ਹੈ ਇਹਦੇ 'ਚ। ਅੱਛਾ ਸਰ, ਇੱਕ ਇਹ ਜ਼ਰੂਰ ਦੱਸਿਓ, ਜਦੋਂ ਮੰਨ ਲਓ 2 ਸਾਲਾਂ ਤੋਂ ਵੀ ਘੱਟ ਉਮਰ ਹੈ ਬੱਚੇ ਦੀ, ਸਿਰਪ ਜਦੋਂ ਦੇਣਾ ਹੈ, ਕਫ ਸਿਰਪ ਦੀ ਜਦੋਂ ਗੱਲ ਆਉਂਦੀ ਹੈ ਤਾਂ ਕਿੰਨੀ ਕੁ ਕੁਆਂਟੀਟੀ ਅਨੁਮਾਨ ਆਪਾਂ ਲਗਾਈਏ ਕਿ ਉਹ 2 ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ ਜਿਹੜੀ ਦਿੱਤੀ ਜਾਣੀ ਚਾਹੀਦੀ? ਸੋ ਪੀਡੀਆਟ੍ਰਿਕਸ ਜਾਂ ਬੱਚਿਆਂ ਦੀ ਅਸੀਂ ਗੱਲ ਕਰੀਏ, ਸਾਡੀ ਜਿਹੜੀ ਵੀ ਡੋਜ਼ਿੰਗ ਹੁੰਦੀ ਹੈ ਉਹ ਕਦੀ ਵੀ ਏਜ ਰਿਲੇਟਡ ਨਹੀਂ ਹੁੰਦੀ, ਉਹ ਵੇਟ ਰਿਲੇਟਡ ਹੁੰਦੀ ਆ। ਹਰ ਡੋਜ਼ ਤੁਸੀਂ ਚਾਹੇ ਫੀਵਰ ਦੀ ਦਵਾਈ ਲੈ ਲਓ, ਚਾਹੇ ਕਫ ਦੀ, ਚਾਹੇ ਕੋਲਡ ਦੀ, ਚਾਹੇ ਵੋਮਿਟ ਦੀ, ਐਵਰੀ ਡੋਜ਼ ਦਾ ਜਿਹੜਾ ਫਾਰਮੂਲੇਸ਼ਨ ਹੈ ਉਹ ਡਿਪੈਂਡ ਕਰਦਾ ਹੈ ਉਹਦਾ weight ਕਿੰਨਾ ਹੈ। ਸੋ ਇਹਦੇ 'ਚ ਨਾ ਕੋਈ ਫਿਕਸਡ ਆਨਸਰ ਨਹੀਂ ਹੈ ਕਿ ਅਸੀਂ ਕਹਿ ਦਈਏ ਕਿ 1 ਤੋਂ 2 ਸਾਲ ਦਾ ਬੱਚਾ ਹੈ ਉਹਨੂੰ ਤੁਸੀਂ 2 ml ਪਿਲਾ ਦਿਓ ਜਾਂ 3 ml ਪਿਲਾ ਦਿਓ, ਬਿਕੋਜ਼ ਅਲੱਗ-ਅਲੱਗ ਦਵਾਈਆਂ, ਜਿਵੇਂ ਅਸੀਂ ਕਿਹਾ, ਇੱਕ ਬਲਗਮ ਵਾਲੀ ਖਾਂਸੀ ਦੀ ਅਲੱਗ ਡੋਜ਼ ਹੈ, ਇੱਕ ਐਲਰਜੀ ਵਾਲੀ ਖਾਂਸੀ ਦੀ ਅਲੱਗ ਡੋਜ਼ ਹੈ, ਇੱਕ ਇਨਫੈਕਟਿਵ ਵਾਲੀ ਖਾਂਸੀ ਦੀ ਅਲੱਗ ਡੋਜ਼ ਹੈ। ਸੋ ਰਾਦਰ ਦੈਨ ਫਾਈਂਡਿੰਗ ਆਨਸਰ ਕਿ ਵੀ ਕਿਹੜੀ ਦਵਾਈ ਦਈਏ, ਇਹ ਚੀਜ਼ ਡਾਕਟਰ 'ਤੇ ਹੀ ਛੱਡ ਦੇਣੀ ਚਾਹੀਦੀ ਹੈ ਕਿ ਪਤਾ ਲੱਗੇ ਕਿ ਕਿਸ ਟਾਈਪ ਦੀ ਖਾਂਸੀ ਹੈ। ਹਾਂ, ਬਟ ਜੇ ਅਸੀਂ ਕਫ ਸਪਰੈਸੈਂਟਸ ਦੇ ਰਹੇ ਹਾਂ ਬਿਲੋ 2 ਇਅਰਸ, ਉਹ ਬਿਲਕੁਲ ਸਖਤ ਨੋ ਹੈ, ਉਹ ਸਾਨੂੰ ਨਹੀਂ ਦੇਣੇ ਚਾਹੀਦੇ। ਕੈਮਿਸਟ ਵਗੈਰਾ ਦੀ ਜਦੋਂ ਗੱਲ ਆਉਂਦੀ ਹੈ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਉਹ ਤਾਂ 21 ਪੱਤੇ ਦੇ ਵਿੱਚ ਆਪਾਂ ਦੇਖਦੇ ਹਾਂ ਕਿ 3-4 ਬਿਮਾਰੀਆਂ ਦਾ ਇਲਾਜ ਕਰ ਦਿੰਦੇ ਨੇ 21 ਪੱਤੇ ਦੇ ਵਿੱਚ। ਤੁਹਾਨੂੰ ਲੱਗਦਾ ਕਿ ਉਸ ਤਰੀਕੇ ਦਾ ਐਕਸ਼ਨ ਸਰਕਾਰ ਨੂੰ ਕੈਮਿਸਟ, ਕਿਉਂਕਿ ਆਪਾਂ ਮੋਹਾਲੀ ਚੰਡੀਗੜ੍ਹ ਦੀ ਵੀ ਗੱਲ ਕਰਦੇ ਹਾਂ ਤਾਂ ਹਰੇਕ ਬੂਥ, ਹਰੇਕ ਮਾਰਕੀਟ ਦੇ ਵਿੱਚ ਮੈਨੂੰ ਲੱਗਦਾ 2-2 ਕੈਮਿਸਟ ਤਾਂ ਬੈਠੇ ਨੇ। ਬਿਲਕੁਲ। ਸੋ ਇੱਥੇ ਹੀ ਕੀ ਦਿੱਕਤ ਆਉਂਦੀ ਹੈ, ਕਈ ਵਾਰ ਦੇਖੋ ਮੈਂ ਇਹ ਨਹੀਂ ਕਹਿ ਰਿਹਾ ਕਿ ਸਾਰੇ ਕੈਮਿਸਟ ਕਰਦੇ ਹੈ, ਬਟ ਇਹ ਗਲਤ ਪ੍ਰੈਕਟਿਸ ਹੈ। ਜੇ ਮੈਂ ਇਲਾਜ ਦੀ ਗੱਲ ਕਰਿਆ, ਯੂਜਲੀ ਕਫ ਕੋਲਡ ਫੀਵਰ, ਜਿਵੇਂ ਮੈਂ ਕਿਹਾ 80 to 90% ਵਾਇਰਲ ਹੁੰਦੇ, ਉਹਨੇ ਟਾਈਮ ਨਾਲ ਠੀਕ ਹੋਣਾ। ਤੁਸੀਂ ਸਿਰਫ ਟਾਈਮ ਟਪਾਉਣਾ। ਜਿਵੇਂ ਕੋਵਿਡ ਸੀਗਾ, ਕੋਵਿਡ ਵਾਜ਼ ਅ ਵਾਇਰਲ, ਅਸੀਂ ਕੀ ਕਹਿੰਦੇ ਸੀ ਕਿ ਬਈ ਆਪਣੇ ਆਪ ਟਾਈਮ ਨਾਲ ਠੀਕ ਹੋਏਗਾ, ਬਸ ਕੰਪਲਿਕੇਸ਼ਨਸ ਆਉਂਦੀ ਹੈ ਉਹਨੂੰ ਟਰੀਟ ਕਰਨਾ ਅਸੀਂ। ਸਿਮਿਲਰਲੀ ਜਿਹੜਾ ਅੱਜ ਕੱਲ੍ਹ ਫਲੂ ਸੀਜ਼ਨ ਚੱਲ ਰਿਹਾ, ਅਸੀਂ ਦੇਖ ਰਹੇ ਇਨਫਲੂਐਂਜ਼ਾ ਦਾ H2 ਸਟ੍ਰੇਨ ਚੱਲ ਰਿਹਾ ਐਂਡ ਕਫ ਕੋਲਡਸ ਬਹੁਤ ਜ਼ਿਆਦਾ ਚੱਲ ਰਹੀਆਂ। ਸੋ ਅਸੀਂ ਕੀ ਕਹਿੰਦੇ, ਹਾਈਡਰੇਸ਼ਨ, ਮਤਲਬ ਕਿ ਪਾਣੀ ਅੱਛਾ ਰੱਖੋ, ਨੱਕ ਬੰਦ ਹੈ ਨੇਜ਼ਲ ਡ੍ਰੌਪਸ ਪਾਓ, ਸਟੀਮ ਲਓ, ਜ਼ਿਆਦਾ ਹੈ ਤਾਂ ਐਂਟੀ ਅਲਰਜਿਕ ਲਓ, ਕਈ ਜ਼ਿਆਦਾ ਹੈ ਤਾਂ ਅਸੀਂ ਕਹਿੰਦੇ ਨੈਬੂਲਾਈਜੇਸ਼ਨ ਕਰਾ ਲਓ। ਬਟ ਐਦਾਂ ਨਹੀਂ ਹੈ ਕਿ ਕਿਸੇ ਨੂੰ ਵੀ ਖਾਂਸੀ ਸ਼ੁਰੂ ਵੀ ਨੈਬੂਲਾਈਜ਼ ਕਰਾ ਲਓ। ਸੋ ਉਹ ਸਟੈਪਸ ਹੁੰਦੇ ਆ। ਸੋ ਕੋਈ ਇੱਕ ਫਿਕਸ ਚੀਜ਼ ਨਹੀਂ ਹੈ ਹਰ ਬੱਚੇ ਲਈ, ਹਰ ਬੱਚੇ ਦਾ ਕੇਸ ਅਲੱਗ ਹੈ। ਕਿਸੇ ਨੂੰ ਕੋਲਡ ਇੰਨਾ ਮਾਈਲਡ ਹੈ ਕਿ ਸਿਰਫ ਨੇਜ਼ਲ ਡ੍ਰੌਪਸ ਦੀ ਲੋੜ ਹੈ, ਕਿਸੇ ਨੂੰ ਇੰਨਾ ਜ਼ਿਆਦਾ ਹੈ ਕਿ ਐਂਟੀ ਅਲਰਜਿਕ ਦੀ ਵੀ ਦੇਣੀ ਪੈਣੀ, ਕਈਆਂ ਨੂੰ ਇੰਨਾ ਜ਼ਿਆਦਾ ਹੈ ਕਿ ਵੀ ਐਡਮਿਸ਼ਨ ਦੀ ਵੀ ਲੋੜ ਪੈ ਜਾਏਗੀ। ਸੋ ਇਹ ਬੜਾ ਇੱਕ ਇੰਡੀਵਿਜੂਅਲ ਚੀਜ਼ ਹੈ ਅਤੇ ਮੈਂ ਇਹੀ ਕਹਾਂਗਾ ਕਿ ਅਸੀਂ ਸੈਲਫ ਟਰੀਟ ਸਪੈਸ਼ਲੀ ਛੋਟੇ ਬੱਚਿਆਂ ਨੂੰ ਤਾਂ ਨਾ ਕਰੀਏ ਐਂਡ ਇੱਕ ਗਾਈਡਡ ਜਗ੍ਹਾ ਤੋਂ ਹੀ ਚੀਜ਼ਾਂ ਅਤੇ ਮੈਡੀਸਨਸ ਲਈਏ, ਤਾਂ ਕਿ ਬਿਕੋਜ਼ ਅਸੀਂ ਦੇਖ ਰਹੇ ਹਾਂ ਜੇ ਸਾਈਡ ਇਫੈਕਟ ਹੋ ਗਏ ਤਾਂ ਉਹ ਬਹੁਤ ਸੀਰੀਅਸ ਸਾਈਡ ਇਫੈਕਟ ਹੋ ਸਕਦੇ ਹਨ। ਅੱਛਾ ਸਰ, ਇੱਕ ਇਹ ਜ਼ਰੂਰ ਦੱਸਿਓ ਵੀ ਜਦੋਂ 2 ਸਾਲ ਤੋਂ ਛੋਟੇ ਬੱਚਿਆਂ ਦੀ ਗੱਲ ਆਉਂਦੀ ਹੈ, 2 ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ ਨੇ, ਸਪੈਸ਼ਲੀ ਜਦੋਂ ਉਹਨਾਂ ਨੂੰ ਖਾਂਸੀ ਜਾਂ ਫਿਰ ਕੋਲਡ ਹੋ ਜਾਂਦਾ ਤਾਂ ਮਾਪੇ ਡਾਕਟਰਸ, ਕੈਮਿਸਟ ਦੇ ਵੀ ਜਾਂਦੇ ਨੇ ਤਾਂ ਉਹ ਸਭ ਤੋਂ ਪਹਿਲਾਂ ਇਹੀ ਜ਼ਿਕਰ ਕਰਦੇ ਨੇ ਕਿ ਉਹ ਦਵਾਈ ਦੇਵੋ, ਉਹ ਸਿਰਪ ਦੇਵੋ ਜਿਹਦੇ ਨਾਲ ਜਲਦੀ ਫਰਕ ਪੈ ਜਾਏ, ਜਲਦੀ ਜਿਹੜਾ ਸਾਡਾ ਬੱਚਾ ਠੀਕ ਹੋ ਜਾਵੇ। ਤਾਂ ਉਹ ਥੋੜ੍ਹਾ ਜਿਹਾ ਜ਼ਰੂਰ ਦੱਸੋ ਕਿ ਕਿਹੜੇ ਉਹ ਸਿਰਪ ਨੇ ਸਪੈਸ਼ਲੀ ਜਿਹੜੇ 2 ਸਾਲ ਤੋਂ ਘੱਟ ਬੱਚਿਆਂ ਨੂੰ ਨਹੀਂ ਦੇਣੇ ਚਾਹੀਦੇ, ਉਹ ਸਿਰਪਸ ਤੋਂ ਮਾਪਿਆਂ ਨੂੰ ਪਰਹੇਜ਼ ਕਰਨਾ ਚਾਹੀਦਾ। ਸੋ ਸਭ ਤੋਂ ਪਹਿਲੇ ਤਾਂ ਡੈਕਸਟਰੋਮੈਥੋਰਫਨ ਕਰਕੇ ਇੱਕ ਸਾਲਟ ਹੁੰਦਾ ਹੈ, ਇਟ ਇਜ਼ ਅ ਕਫ ਸਪਰੈਸੈਂਟ। ਜਿਵੇਂ ਮੈਂ ਸਟਾਰਟਿੰਗ 'ਚ ਦੱਸਿਆ ਕਿ ਉਹ ਬ੍ਰੇਨ ਨੂੰ ਸਿਗਨਲ ਦੇਗਾ ਕਿ ਬਈ ਤੁਸੀਂ ਖਾਂਸੀ ਨਹੀਂ ਕਰਨੀ। ਪੇਰੈਂਟਸ ਤਾਂ ਖੁਸ਼ ਹੋ ਜਾਣਗੇ ਕਿ ਬਈ ਇਹ ਤਾਂ ਖਾਂਸੀ ਘੱਟ ਗਈ 2-3 ਡੋਜ਼ਾਂ 'ਚ, ਬਟ ਸਾਡਾ ਪ੍ਰੋਟੈਕਟਿਵ ਰਿਫਲੈਕਸ ਜਿਹੜਾ ਉਹ ਖਤਮ ਹੋ ਗਿਆ। ਸੋ ਉਹ ਇੱਕ ਕਾਫੀ ਦਿੱਕਤ ਦਿੰਦਾ। ਕਈ ਵਾਰ ਅਸੀਂ ਪ੍ਰੈਕਟਿਸ 'ਚ ਦੇਖਦੇ ਹਾਂ ਕਿ ਬੱਚਿਆਂ ਨੂੰ ਸਟੀਰੋਇਡ ਸ਼ੁਰੂ ਕਰ ਦਿੱਤੇ ਜਾਂਦੇ ਆ ਐਟ ਅ ਵੈਰੀ ਅਰਲੀ ਏਜ। ਠੀਕ ਹੈ, ਸਟੀਰੋਇਡ ਇੱਕ ਲਾਈਫ ਸੇਵਿੰਗ ਮੈਡੀਸਨ ਜ਼ਰੂਰ ਹੈ, ਬਟ ਉਹ ਯੂਜ਼ ਤਦ ਕਰਨਾ ਚਾਹੀਦਾ ਜਦ ਪ੍ਰੋਬਲਮ ਇੰਨੀ ਜ਼ਿਆਦਾ ਹੈ ਕਿ ਜੇ ਅਸੀਂ ਦਵਾਈ ਨਹੀਂ ਦੇਵਾਂਗੇ ਤਾਂ ਉਹਨੂੰ ਤਾਂ ਆਕਸੀਜਨ ਦੀ ਜਾਂ ਫਿਰ ਐਡਮਿਸ਼ਨ ਦੀ ਲੋੜ ਪੈ ਜਾਏਗੀ। ਬਟ ਅਸੀਂ ਕਈ ਵਾਰ ਦੇਖਦੇ ਹਾਂ ਕਿ ਇਹਦਾ ਓਵਰ ਯੂਜ਼ ਵੀ ਹੁੰਦਾ
ਐਂਡ ਇਹਦੇ 'ਚ ਮੈਂ ਇਹ ਕਹਾਂਗਾ ਕਿ ਡਾਕਟਰਸ ਆਲਸੋ ਐਟ ਫਾਲਟ ਐਂਡ ਪੇਸ਼ੈਂਟਸ ਆਲਸੋ ਆਰ ਐਟ ਫਾਲਟ। ਸੋ ਐਜ਼ ਅ ਸੁਸਾਇਟੀ ਸਾਨੂੰ ਦੋਨਾਂ ਨੂੰ ਚੇਂਜ ਹੋਣਾ ਪਏਗਾ ਕਿ ਜੇ ਅਸੀਂ ਕਹੀਏ ਐਜ਼ ਅ ਕਮਿਊਨਿਟੀ ਅਸੀਂ ਕਹੀਏ ਕਿ ਜੀ ਇਹ ਵਾਇਰਲ ਹੈ, ਪਹਿਲੇ ਤਾਂ ਡਾਇਗਨੋਸਿਸ ਬਣਾਈਏ। ਯੂਜਲੀ ਅਸੀਂ ਕਹਿ ਦਿੰਦੇ ਵਾਇਰਲ ਹੈ, ਗਲਾ ਖਰਾਬ ਹੈ, ਬਟ ਨਾਲੋਂ ਅਸੀਂ ਔਗਮੈਂਟਿਨ ਵੀ ਖਾਣਾ ਸ਼ੁਰੂ ਕਰ ਦਿੰਦੇ, ਉਹ ਤਾਂ ਬਿਲਕੁਲ ਹੀ ਆਪੋਜ਼ਿਟ ਚੀਜ਼ ਹੈ। ਸੋ ਜੇ ਵਾਇਰਲ ਹੈ ਵੀ ਸ਼ੁੱਡ ਗਿਵ ਇਟ ਟਾਈਮ, 5 ਦਿਨ 7 ਦਿਨ 10 ਦਿਨ ਵੀ ਲੱਗ ਸਕਦਾ, ਬਟ ਗੱਲ ਕਿੱਥੇ ਆਉਂਦੀ ਹੈ ਪੇਸ਼ੈਂਸ ਦੀ। ਮੈਨੂੰ ਤਾਂ ਇੱਦਾਂ ਦਾ ਕੋਈ ਬੰਦਾ ਚਾਹੀਦਾ ਹੈ ਜਿਹੜਾ ਖਾਂਸੀ 3 ਦਿਨ ਤੱਕ ਠੀਕ ਕਰਦੀ ਹੈ। ਇਹ ਇਨਹੈਰੈਂਟ ਜਿਹੜੀ ਚੀਜ਼ ਸਾਡੇ ਹੈ, ਇਹ ਸਾਨੂੰ ਐਜ਼ ਅ ਡਾਕਟਰ ਵੀ ਹਟਾਉਣੀ ਚਾਹੀਦੀ ਹੈ ਐਂਡ ਐਜ਼ ਅ ਪੇਸ਼ੈਂਟ ਵੀ ਹਟਾਉਣੀ ਚਾਹੀਦੀ ਹੈ। ਸਾਨੂੰ ਸਮਝ ਕੇ ਹੀ ਦੇਖਣਾ ਚਾਹੀਦਾ ਕਿ ਦਵਾਈਆਂ ਦਾ ਵੀ ਸਾਈਡ ਇਫੈਕਟ ਹੁੰਦਾ ਹੈ। ਸੋ ਦਵਾਈਆਂ ਅਸੀਂ ਲਿਮਿਟਿਡ ਯੂਜ਼ ਕਰੀਏ। ਜੇ ਅਸੀਂ ਐਡਵਾਂਸ ਦੇਸ਼ ਦੀ ਗੱਲ ਕਰੀਏ, US ਯੂਰਪ, ਉੱਥੇ ਤਾਂ ਕਈ ਜਗ੍ਹਾ ਫੀਵਰ ਦੀ ਦਵਾਈ ਦੇਣਾ ਵੀ ਅਲਾਉਡ ਨਹੀਂ ਹੈ ਕਿ ਬੁਖਾਰ ਆਇਆ ਉਹ ਕਹਿਣਗੇ ਨਾ ਦਿਓ ਦਵਾਈ, ਅਸੀਂ ਨਹੀਂ ਦੇਵਾਂਗੇ, ਉਹਨੂੰ ਬੱਚੇ ਨੂੰ ਗਰਮ ਰਹਿਣ ਦਿਓ। ਬਿਕੋਜ਼ ਫੀਵਰ ਕੀ ਹੈ, ਪ੍ਰੋਟੈਕਟਿਵ ਚੀਜ਼ ਹੈ। ਜਦ ਬੋਡੀ ਦਾ ਟੈਂਪਰੇਚਰ ਵਧੇਗਾ ਉਹ ਕੀਟਾਣੂ ਨੂੰ ਮਾਰੇਗਾ, ਬਟ ਇੱਥੇ ਕੀ ਹੈ ਇਮੀਡੀਏਟਲੀ ਚਲੋ ਅਸੀਂ ਦਵਾਈ ਦੇਣੀ ਹੈ। ਸੋ ਇਹ ਇੱਦਾਂ ਦੀ ਚੀਜ਼ ਹੈ ਕਿ ਇਹਦੇ ਐਗਜ਼ਾਮਪਲ ਨਾਲ ਐਜ਼ ਅ ਸੁਸਾਇਟੀ ਸਾਨੂੰ ਗਰੋ ਕਰਕੇ ਲਰਨ ਕਰਨਾ ਚਾਹੀਦਾ ਹੈ ਕਿ ਹਾਂਜੀ ਸ਼ਾਇਦ ਅਸੀਂ ਓਵਰ ਮੈਡੀਕੇਸ਼ਨ ਦੇ ਰਹੇ ਹਾਂ ਐਂਡ ਉਹ ਓਵਰ ਮੈਡੀਕੇਸ਼ਨ ਜਿਹੜੀ ਹੈ ਅਸੀਂ ਥੋੜ੍ਹੀ ਘਟਾਈਏ। ਸੋ ਇਸੇ ਡਾਕਟਰ ਵਿਕਰਮ ਬੇਦੀ ਜਿਨ੍ਹਾਂ ਦੇ ਵੱਲੋਂ ਮੈਡੀਕਲ ਟਰਮਸ ਦੇ ਨਾਲ ਵੀ ਸਮਝਾਇਆ ਗਿਆ ਕਿ ਕਿਸ ਤਰੀਕੇ ਦੀ ਜਿਹੜੀ ਇਹ ਵਜ੍ਹਾ ਬਣੀ ਹੈ, ਕਿਉਂਕਿ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ ਤੇ ਬੜਾ ਆਸਾਨ ਜਿਹਾ ਹੈ, ਕਿਉਂਕਿ ਉਹਨਾਂ ਨੇ ਵੀ ਸਮਝਾਇਆ ਦੱਸਿਆ ਕਿ ਜਿਹੜੇ ਉਹ ਬੈਚ ਨੰਬਰ ਨੇ ਉਹਨਾਂ ਨੂੰ ਦੇਖਿਆ ਜਾਵੇ ਕਿ ਕਿੱਥੋਂ ਜਿਹੜੀਆਂ ਕਫ ਸਿਰਪ ਨੇ ਜਿਹੜੀਆਂ ਮੌਤ ਦਾ ਵਜ੍ਹਾ ਬਣੇ ਨੇ ਕਿ ਕਿੱਥੋਂ ਆਏ ਸੀ ਤੇ ਜਾਂਚ ਦੇ ਵਿੱਚ ਕੀ ਕੁਝ ਤੱਥ ਨੇ ਜਿਹੜੇ ਸਾਹਮਣੇ ਆਉਣਗੇ। ਹਾਲਾਂਕਿ ਕੇਂਦਰ ਦੀ ਗੱਲ ਕਰੀਏ ਤਾਂ ਸਰਕਾਰ ਦੇ ਵੱਲੋਂ ਐਡਵਾਈਜ਼ਰੀ ਜ਼ਰੂਰ ਜਿਹੜੀ ਜਾਰੀ ਕਰ ਦਿੱਤੀ ਗਿਆ, ਕੋਲਡ ਡਰਿੰਕ ਕਫ ਸਿਰਪ ਤੇ ਜਿਹੜਾ ਉਹਨਾਂ ਦੇ ਵੱਲੋਂ ਬੈਨ ਵੀ ਲਗਾ ਦਿੱਤਾ ਗਿਆ। ਪਰ ਥੋੜਾ ਜਿਹਾ ਜਿਵੇਂ ਜ਼ਿਕਰ ਕੀਤਾ ਗਿਆ ਕਿ ਪੇਸ਼ੈਂਸ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਥੋੜਾ ਜਿਹਾ ਵੀ ਬੁਖਾਰ ਜਾਂ ਫਿਰ ਥੋੜੀ ਜਿਹੀ ਵੀ ਖਾਂਸੀ ਹੋਵੇ ਆਪਾਂ ਜਿਹੜੇ ਦਵਾਈਆਂ ਦੇ ਵੱਲ ਭੱਜ ਲੈਂਦੇ ਹਾਂ ਅਤੇ ਉਹਨਾਂ ਤੋਂ ਜਿਹੜਾ ਜ਼ਰੂਰ ਪਰਹੇਜ਼ ਕਰਨਾ ਚਾਹੀਦਾ। ਬਾਕੀ ਕੇਂਦਰ ਸਰਕਾਰ ਜਿਹੜੇ ਮੌਤਾਂ ਹੋਈਆਂ ਨੇ ਉਹਨਾਂ ਦੀ ਵਜ੍ਹਾ, ਉਹਨਾਂ ਦੇ ਕਾਰਨ ਤੁਸੀਂ ਕੀ ਮੰਨਦੇ ਹੋ ਤਾਂ ਸਾਡੇ ਨਾਲ ਜ਼ਰੂਰ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਸਾਂਝੀ ਕਰਿਓ।